ਹੈਲੋ, ਵੈਲਕਮ ਬੈਕ। ਮੈਂ ਡਾਕਟਰ ਕੁਲਵੀਰ। ਅੱਜ ਆਪਾਂ ਗੱਲ ਕਰਾਂਗੇ ਦੋਸਤੋ, ਜਿਹੜੀ ਜੁਆਇੰਟਸ ਦੇ ਵਿੱਚੋਂ ਕਿੜਕਿੜ ਦੀ ਆਵਾਜ਼ ਆਉਂਦੀ ਆ, ਆਪਾਂ ਅਚਾਨਕ ਮੂਵਮੈਂਟ ਕਰਦੇ ਹਾਂ ਤਾਂ ਜੋੜ ਦੇ ਵਿੱਚੋਂ ਆਵਾਜ਼ ਆਉਂਦੀ ਆ, ਉਹਦੇ ਬਾਰੇ 'ਚ ਗੱਲ ਕਰਦੇ ਹਾਂ। ਆਪਾਂ ਨੂੰ ਇਸ ਟੌਪਿਕ ਨੂੰ ਸਮਝਣ ਲਈ ਪਹਿਲਾਂ ਥੋੜ੍ਹਾ ਜਿਹਾ ਜੁਆਇੰਟ ਨੂੰ ਸਮਝ ਲੈਣਾ ਚਾਹੀਦਾ। ਜੁਆਇੰਟ ਕੀ ਹੁੰਦਾ ਹੈ? ਦੇਖੋ, ਜਿਵੇਂ ਇਹ ਦੋ ਹੱਡੀਆਂ ਜੁੜੀਆਂ ਆ ਕੇ ਇੱਕ ਇਹ ਹੱਡੀ ਹੋ ਗਈ, ਇੱਕ ਇਹ ਹੱਡੀ ਹੋ ਗਈ, ਇਹ ਜੁਆਇੰਟ ਬਣੇਗਾ। ਇਸ ਹੱਡੀ ਦੇ ਸਿਰੇ 'ਤੇ ਵੀ ਇੱਕ ਕਾਰਟਿਲੇਜ ਹੋਏਗਾ, ਇਸ ਹੱਡੀ ਦੇ ਸਿਰੇ 'ਤੇ ਵੀ ਕਾਰਟਿਲੇਜ ਹੋਏਗਾ, ਅਤੇ ਇਹਨਾਂ ਨੂੰ ਦੋਨਾਂ ਹੱਡੀਆਂ ਨੂੰ ਜੋੜਨ ਦੇ ਲਈ ਲਿਗਾਮੈਂਟ ਲੱਗੇ ਹੋਣਗੇ। ਅਤੇ ਇਹਨੂੰ ਸਾਰੇ ਨੂੰ ਕਵਰ ਕਰੇਗਾ ਇੱਕ ਕੈਪਸੂਲ। ਇਹਦੇ ਅੰਦਰ ਜਿਹੜਾ ਫਲੂਡ ਭਰਿਆ ਹੋਏਗਾ ਉਹਨੂੰ ਅਸੀਂ ਕਹਿੰਦੇ ਹਾਂ ਸਨੋਵੀਅਲ ਫਲੂਡ, ਜਿਹਨੂੰ ਅਸੀਂ ਅਕਸਰ ਪੰਜਾਬੀ 'ਚ ਕਹਿ ਦਿੰਦੇ ਹਾਂ ਵੀ ਗਰੀਸ ਜਿਹੜਾ ਹੁੰਦਾ। ਅਤੇ ਇਹ ਸਨੋਵੀਅਲ ਫਲੂਡ ਹੁੰਦਾ। ਜਿਹੜੀ ਹੁਣ ਆਵਾਜ਼ ਆਉਂਦੀ ਹੈ ਇਹ ਕਾਮਨ ਹੈ। ਜਿਵੇਂ ਆਪਾਂ ਵੈਸੇ ਉਂਗਲਾਂ ਮਟਕਾਉਂਦੇ ਹਾਂ ਜਾਂ ਇੱਦਾਂ ਕਰਦੇ ਹਾਂ ਆਵਾਜ਼ ਆਉਂਦੀ ਆ, ਜਾਂ ਇੱਦਾਂ ਕਰਦੇ ਹਾਂ ਆਵਾਜ਼ ਆਉਂਦੀ ਆ, ਇਹ ਜਨਰਲੀ ਕਿਸੇ ਨੂੰ ਵੀ ਆ ਸਕਦੀ ਆ, ਕਿਸੇ ਵੀ ਸੈਕਸ ਦੇ ਵਿੱਚ ਹੋ ਸਕਦੀ ਆ। ਮੇਲ ਨੂੰ ਵੀ ਆ ਸਕਦੀ ਆ, ਫੀਮੇਲ ਨੂੰ ਵੀ ਆ ਸਕਦੀ ਆ। ਇਹ ਜ਼ਰੂਰ ਹੈ ਵੀ ਜਦੋਂ ਬੰਦੇ ਦੀ ਉਮਰ 60 ਤੋਂ ਵੱਧਦੀ ਹੈ ਤਾਂ ਆਵਾਜ਼ਾਂ ਨੇ ਜਿਹੜੀਆਂ ਥੋੜ੍ਹੀਆਂ ਵੱਧ ਆਉਣ ਲੱਗ ਜਾਂਦੀਆਂ ਨੇ। ਮੋਸਟਲੀ ਆਵਾਜ਼ ਜਿਹੜੀ ਜ਼ਿਆਦਾ ਆਉਂਦੀ ਹੈ ਉਹ ਗੋਡਿਆਂ 'ਚੋਂ ਆਉਂਦੀ ਹੈ, ਔਰ ਗੋਡਿਆਂ ਦੀ ਆਵਾਜ਼ ਬਾਕੀ ਜੁਆਇੰਟਸ ਦੀ ਆਵਾਜ਼ ਦੇ ਕੰਪੈਰੀਜ਼ਨ ਥੋੜ੍ਹੀ ਜ਼ਿਆਦਾ ਹੁੰਦੀ ਹੈ। ਅਤੇ ਪਰ ਇਹ ਕਿਸੇ ਵੀ ਜੁਆਇੰਟ 'ਚ ਹੋ ਸਕਦੀ ਹੈ। ਅਤੇ ਇਹ ਜਿਹੜੀ ਆਵਾਜ਼ ਆਉਂਦੀ ਕਿਉਂ ਹੈ? ਕਿਉਂਕਿ ਜਦੋਂ ਅਸੀਂ ਤੁਰਨ ਲੱਗਦੇ ਹਾਂ ਜਾਂ ਮੂਵਮੈਂਟ ਕਰਦੇ ਹਾਂ ਜਾਂ ਵਾਕ ਕਰਦੇ ਹਾਂ ਤਾਂ ਸਾਡਾ ਜਿਹੜਾ ਸਨੋਵੀਅਲ ਫਲੂਡ ਆ, ਜਾਂ ਜਿਹਨੂੰ ਅਸੀਂ ਗਰੀਸ ਕਹਿੰਦੇ ਹਾਂ, ਉਹਦੇ ਵਿੱਚੋਂ ਨਾਈਟ੍ਰੋਜਨ ਗੈਸ ਦੇ ਬੱਬਲਸ ਨਿਕਲਦੇ ਨੇ, ਤਾਂ ਉਹਦੇ ਕਰਕੇ ਉਹ ਆਵਾਜ਼ ਕਰਦੇ ਆ। ਸਾਊਂਡ ਹੈ ਇਹਨੂੰ ਅਸੀਂ ਕ੍ਰਿਪਟਸ ਕਹਿੰਦੇ ਹਾਂ। ਇਹ 4 ਤਰ੍ਹਾਂ ਦੀ ਹੁੰਦੀ ਹੈ। ਇਹਨੂੰ ਇੱਥੇ ਆਪਾਂ ਨੂੰ ਡਿਸਕਸ ਕਰਨ ਦੀ ਜ਼ਰੂਰਤ ਨਹੀਂ ਹੈਗੀ, ਡਿਟੇਲ 'ਚ ਜਾਣ ਦੀ। ਆਪਾਂ ਗੱਲ ਕਰਦੇ ਵੀ ਕਿਉਂ ਆਵਾਜ਼ ਆ ਜਿਹੜੀ ਆਉਂਦੀ ਹੈ। ਇੱਕ ਤਾਂ ਤੁਹਾਨੂੰ ਮੈਂ ਦੱਸਿਆ ਵੀ ਜਿਵੇਂ ਨਾਈਟ੍ਰੋਜਨ ਗੈਸ ਨਿਕਲੀ ਸਨੋਵੀਅਲ ਫਲੂਡ 'ਚੋਂ, ਉਹਦੇ ਕਰਕੇ ਆਵਾਜ਼ ਆਉਂਦੀ ਹੈ। ਦੂਸਰਾ ਕੀ ਹੁੰਦਾ, ਜਿਹੜੇ ਲਿਗਾਮੈਂਟ ਜਾਂ ਟੈਂਡਨ ਨੇ ਉਹ ਹਾਰਡ ਹੋ ਜਾਣ ਤਾਂ ਆਵਾਜ਼ ਆ ਸਕਦੀ ਹੈ, ਜਾਂ ਜਦੋਂ ਲਿਗਾਮੈਂਟ ਟੈਂਡਨ ਨੇ ਜਿਹੜੇ ਹੱਡੀ ਦੇ ਨਾਲ ਰਗੜ ਪਏਗੀ ਤਾਂ ਆਵਾਜ਼ ਆ ਸਕਦੀ ਹੈ, ਜਾਂ ਜਿਹੜੇ ਲਿਗਾਮੈਂਟ ਟੈਂਡਨ ਆਪਸ ਵਿੱਚ ਹੀ ਰਗੜ ਖਾਣ ਤਾਂ ਜਿਹੜੀ ਆਵਾਜ਼ ਆ ਸਕਦੀ ਹੈ, ਜਿਹੜੀ ਕਿੜਕੜ ਦੀ ਜਾਂ ਪਿੜਪੜ ਦੀ ਆਵਾਜ਼ ਆਉਂਦੀ ਹੈ ਜੁਆਇੰਟ 'ਚੋਂ, ਉਹ ਉਸ ਕਰਕੇ ਆ ਸਕਦੀ ਹੈ। ਜਾਂ ਸਾਡੇ ਕਈ ਵਾਰੀ ਸੱਟ ਵੱਜੀ ਹੈ ਕਿਸੇ ਜੁਆਇੰਟ 'ਤੇ ਅਤੇ ਉਹਦੇ ਅੰਦਰ ਥੋੜ੍ਹੀ ਟੈਂਡਨਸ ਲਿਗਾਮੈਂਟਸ ਦੀ ਸਵੈਲਿੰਗ ਆ ਗਈ, ਉਹਦੇ ਕਰਕੇ ਆਵਾਜ਼ ਆ ਸਕਦੀ ਹੈ। ਅਤੇ ਜਾਂ ਕੋਈ ਸੱਟ ਵੱਜੀ ਸੀ ਉਹ ਚੰਗੀ ਤਰ੍ਹਾਂ ਹੀਲ ਨਹੀਂ ਹੋਈ, ਉਸ ਕੇਸ ਦੇ ਵਿੱਚ ਵੀ ਜਿਹੜੀ ਆਵਾਜ਼ ਆ ਸਕਦੀ ਹੈ। ਇਹ ਆਵਾਜ਼ ਜਿਹੜੀ ਆਉਂਦੀ ਹੈ ਇਹ ਕੋਈ ਇਹਦਾ ਸਾਇੰਟੀਫਿਕਲੀ ਆਪਾਂ ਇਹ ਹੈ ਵੀ ਕੋਈ ਇਹ ਇੰਡੀਕੇਟ ਨਹੀਂ ਕਰਦੀ ਵੀ ਤੁਹਾਡੇ ਜੁਆਇੰਟ ਨੂੰ ਕੱਲ੍ਹ ਨੂੰ ਇਹ ਕੰਪਲੀਕੇਸ਼ਨ ਆਏਗੀ ਜਾਂ ਆਹ ਹੋਏਗਾ ਜਾਂ ਉਹ ਹੋਏਗਾ। ਇਹ ਕੋਈ ਵੀ ਇਹਦਾ ਸਾਇੰਟੀਫਿਕਲੀ ਬੇਸ ਨਹੀਂ ਹੈਗਾ, ਇਹ ਕਿਸੇ ਨੂੰ ਵੀ ਹੋ ਸਕਦੀ ਹੈ। ਹਾਂ, ਜਿੱਥੇ ਹੁਣ ਪ੍ਰੋਬਲਮ ਕਿੱਥੇ ਹੈ ਸਾਨੂੰ ਧਿਆਨ ਦੇਣ ਦੀ ਜ਼ਰੂਰਤ, ਜੇ ਸਾਡੇ ਜੁਆਇੰਟ ਦੇ ਵਿੱਚੋਂ ਆਵਾਜ਼ ਆ ਰਹੀ ਹੈ ਅਤੇ ਨਾਲ ਉੱਥੇ ਪੇਨ ਹੋ ਰਿਹਾ ਉਸ ਜੁਆਇੰਟ 'ਚ, ਫਿਰ ਸਾਨੂੰ ਉਹਦੇ ਬਾਰੇ ਥੋੜ੍ਹਾ ਸੁਚੇਤ ਹੋਣ ਦੀ ਲੋੜ ਹੈ। ਸਾਨੂੰ ਡਾਕਟਰ ਨੂੰ ਕੰਸਲਟ ਕਰਨ ਦੀ ਲੋੜ ਹੈ। ਜਾਂ ਕੜਕੜ ਦੀ ਆਵਾਜ਼ ਵੀ ਆ ਰਹੀ ਹੈ ਜੁਆਇੰਟ 'ਚੋਂ, ਅਤੇ ਨਾਲ ਉੱਥੇ ਕੀ ਹੈ, ਸਵੈਲਿੰਗ ਵੀ ਉਸ ਜੁਆਇੰਟ ਦੀ, ਅਤੇ ਉੱਥੇ ਵੀ ਸਾਨੂੰ ਧਿਆਨ ਦੇਣ ਦੀ ਜ਼ਰੂਰਤ ਹੈ। ਜਾਂ ਕਿਤੇ ਵੀ ਸਾਨੂੰ ਇੱਕ ਖਾਸ ਐਂਗਲ 'ਤੇ ਹੀ ਜਾ ਕੇ ਜਿਹੜੀ ਕਿੜਕੜ ਦੀ ਆਵਾਜ਼ ਆਉਂਦੀ ਹੈ ਤਾਂ ਉੱਥੇ ਵੀ ਸਾਨੂੰ ਜਿਹੜਾ ਧਿਆਨ ਦੇਣ ਦੀ ਜ਼ਰੂਰਤ ਹੈ, ਡਾਕਟਰ ਨੂੰ ਕੰਸਲਟ ਕਰਨ ਦੀ ਜ਼ਰੂਰਤ ਹੈ। ਜਾਂ ਸਾਡਾ ਕੋਈ ਜੁਆਇੰਟ ਆ ਜਿਹੜਾ ਉਹਦੇ 'ਚੋਂ ਆਵਾਜ਼ ਵੀ ਆ ਰਹੀ ਹੈ ਅਤੇ ਉਹਦੀ ਜਿਹੜੀ ਸਟਰਕਚਰ ਹੈ ਜੁਆਇੰਟ ਦੀ ਉਹ ਡਿਸਫਿਗਰਡ ਹੋ ਗਈ ਹੈ, ਭਾਵ ਉਹ ਵਿੰਗਾ ਟੇਢਾ ਹੋ ਗਿਆ, ਉੱਥੇ ਵੀ ਸਾਨੂੰ ਡਾਕਟਰ ਨੂੰ ਕੰਸਲਟ ਕਰਨ ਦੀ ਜ਼ਰੂਰਤ ਹੈ। ਅਤੇ ਦੂਸਰਾ, ਜੇ ਸਾਡਾ ਜੁਆਇੰਟ ਡਿਸਲੋਕੇਟ ਹੋ ਗਿਆ, ਉੱਥੇ ਆਵਾਜ਼ ਆ ਰਹੀ ਹੈ, ਤਾਂ ਵੀ ਸਾਨੂੰ ਡਾਕਟਰ ਨੂੰ ਕੰਸਲਟ ਕਰਨਾ ਜ਼ਰੂਰੀ ਹੈ। ਅਤੇ ਜੇ ਹੁਣ ਆਪਾਂ ਇਹਦੀ ਗੱਲ ਕਰੀਏ ਵੀ ਅਸੀਂ ਇਹਨੂੰ ਠੀਕ ਕਿਵੇਂ ਕਰ ਸਕਦੇ ਹਾਂ, ਜਿਹੜੀਆਂ ਆਵਾਜ਼ਾਂ ਆਉਂਦੀਆਂ ਨੇ ਸਾਡੇ ਜੁਆਇੰਟ 'ਚੋਂ, ਇਹ ਜਨਰਲੀ ਕੀ ਆ, ਜੇ ਅਸੀਂ ਸਟੈਚਿੰਗ ਕਰ ਲਈਏ, ਉਸ ਜੁਆਇੰਟਸ ਦੀ ਸਟੈਚਿੰਗ ਐਕਸਰਸਾਈਜ਼ ਕਰਦੇ ਹਾਂ ਤਾਂ ਜਿਹੜੀਆਂ ਆਵਾਜ਼ ਨੇ ਇਹ ਕੁਛ ਟਾਈਮ ਬਾਅਦ ਆਪੇ ਹੌਲੀ ਖਤਮ ਹੋ ਜਾਂਦੀਆਂ ਨੇ, ਅਤੇ ਬਹੁਤ ਹੀ ਘੱਟ ਜਾਂਦੀਆਂ ਨੇ ਜਾਂ ਆਉਣੋਂ ਹੀ ਹਟ ਜਾਂਦੀਆਂ ਨੇ। ਜੇ ਮਸਲਸ ਸਟਿਫਨੈਸ ਕਰਕੇ ਆਵਾਜ਼ ਆ ਰਹੀ ਹੈ ਤਾਂ ਵੀ ਸਟੈਚਿੰਗ ਜਿਹੜੀਆਂ ਐਕਸਰਸਾਈਜ਼ ਨੇ ਉਹ ਸਾਨੂੰ ਬਹੁਤ ਹੱਦ ਤੱਕ ਜਿਹੜਾ ਰਿਲੀਫ ਦੇ ਦਿੰਦੀਆਂ ਨੇ ਐਕਸਰਸਾਈਜ਼ ਕਰਨ ਨਾਲ ਕਿੜਕੜ ਦੀ ਆਵਾਜ਼ 'ਚੋਂ। ਅਤੇ ਦੋਸਤੋ, ਜਿਹੜੀ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਹੈ ਤੁਹਾਨੂੰ ਵਧੀਆ ਲੱਗੀ ਆ ਤਾਂ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕਰ ਸਕਦੇ ਹੋ, ਸ਼ੇਅਰ ਕਰ ਸਕਦੇ ਹੋ। ਜੇ ਤੁਸੀਂ ਚੈਨਲ ਦਾ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਬਟਨ ਨੂੰ ਵੀ ਦਬ ਲਓ ਤਾਂ ਕਿ ਤੁਹਾਨੂੰ ਅਗਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਮਿਲਦਾ ਰਹੇ। ਥੈਂਕ ਯੂ।